देश दशांतरां दे सारे दर्शकों का सिख चैनल के विड़े के उत्ते निघा ते स्वागत करते हैं, धन्यवाद करते हैं जिहड़े कि हमेशा ही जुड़े रहिंदे ने और सिख चैनल की आवाज़ जिहड़ी आ सारी दुनिया उत्ते गूंज रही आ, पहुँच रही आ। इस करके सारी ही दर्शकों का धन्यवाद करते हैं, पर उन्होंने ये भी दसते हैं कि जिहड़ी जानकारी सानूं ताज़ा तरीन जानकारी सानूं पंजाब तो मिलती आ उहदे बारे तुहानूं असीं बावस्ता हुंदे आ। अज खास प्रोग्राम तुहाडे वास्ते लैके आए हाँ, पर शुरू दे विच मैं थोड़ी इंट्रोडक्शन जे इस प्रोग्राम की जां भूमिका थोड़ी इस तरह बननी चाहवांगा कि देखते हैं कि समय समय जिहड़ियां सरकारां ने उह प्रशासन ही नहीं बल्कि जिहड़ा पंजाब दा न्यायपालिका है उसनों भी अपने हत्थां विच रखना चाहुंदियां हन। जे नहीं हुंदा अजिहा तां गुरु ग्रंथ साहिब जी दीआं बेअदबियां ते जिहड़ा इंसाफ है वह मिल जाना चाहिए सी और दोषी इस वेले जेलां दे अंदर होने चाहिए सन, पर यह नहीं हो सकिया। हुण जिहड़ी नवीं अज दी जिहड़ी गलबात चर्चा असीं करांगे वह होवेगी सुमेध सैनी। सुमेध सैनी पंजाब दीआं समाजिक धार्मिक राजनीतिक सफा विच एक चर्चित नाम है। इस तों भी अगे जे कहीए कि जो मीडिया ते चल रही जानकारी सानूं मिलदी है उहदे मुताबिक कहीए कि भ्रिष्ट राजसी आगूआं दीआं निजी कमजोरियां राजसी चालां दी आड़ विच पुलिस वर्दी दा नजायज़ फायदा उठा के निर्दोश अते भोले पाले लोकां उत्ते अणमनुखी तशद्दुद ढा के तसीहे दे के मारन अते उहनां दीआं लाशां नूं खुरद बुरद करन विच भी एक चर्चित नाम है, तां वी कोई अतिकथनी नहीं होवेगी। हाल ही विच जे देखिआ जावे समेध सैनी दे चल रहे जिहड़े मुकदमे ने जां अदालती केस ने उहनां विच माणयोग अदालत वल्लों एक नवें निर्देश सामने साडे आए ने। इन्हां निर्देशां दे विच की है, की जानकारी मिली है, इस केस की स्थिति है जां की डुंगाई है, इहदे बारे जानकारी देण वास्ते साडे नाल जुड़ चुके ने साडे बहुत ही सत्कारयोग एडवोकेट प्रदीप विरख जी चंडीगढ़ तो। आओ असीं उहनां दा निघा ते हार्दिक स्वागत करते हैं। प्रदीप जी, जी आयां नूं सिख चैनल ते। जी सति श्री अकाल जी, बहुत बहुत शुक्रिया मैनूं प्रोग्राम ते बुलाउण लई। प्रदीप जी, कि लंबे समय तो अपनी गलबात हो नहीं सकी क्योंकि कुछ करोना का आ गया बिचों, जिहड़ियां राजसी सरगर्मियां हो गईयां, सरकारां बणियां, इलैक्शन आ गईयां, जिहड़े केस रुके पए सी उह रुके ही रहे, ते हुण दसो जिहड़ी इस वेले नवीं स्थिति आपां हुणे हुणे सानूं जिहड़े केस विच चल रहे ने केस अदालत विच उहदे विच सानूं इक नवें जिहड़े ऑर्डर आए ने उह ऑर्डर की ने, ਇਹ ਉਹਨਾਂ ਦੇ ਬਾਰੇ ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਜੀ ਜੀ, ਜਿਹੜੇ ਤੁਸੀਂ ਰੈਫਰ ਕਰ ਰਹੇ ਹੋ ਮੇਰੇ ਖਿਆਲ ਬਲੈਂਕਟ ਬੇਲ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਸੁਮੇਧ ਸੈਣੀ ਨੇ ਜਿਹੜੀ ਫਾਈਲ ਕੀਤੀ ਸੀ ਉਹਦੇ ਰਿਗਾਰਡਿੰਗ ਤੁਸੀਂ ਗੱਲ। ਜੀ ਜੀ, ਹੁਣ ਬਲੈਂਕਟ ਬੇਲ ਦੀ ਥੋੜੀ ਜਿਹੀ ਮੈਂ ਪਹਿਲਾਂ ਤੁਹਾਨੂੰ ਇਸ ਕੇਸ ਦੀ ਬੈਕਗ੍ਰਾਉਂਡ ਸਮਝਾ ਦਿਆਂ ਤਾਂ ਕਿ ਤੁਹਾਡੇ ਦਰਸ਼ਕਾਂ ਨੂੰ ਕਲੈਰਿਟੀ ਹੋ ਜਾਵੇ। ਬਿਲਕੁਲ, 2017 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਬਣੀ ਹੈ ਤੇ 2018 ਦੇ ਵਿੱਚ ਸੁਮੇਧ ਸਿੰਘ ਸੈਣੀ ਨੇ ਇੱਕ ਪਟੀਸ਼ਨ ਫਾਈਲ ਕੀਤੀ ਕਿ ਮੈਨੂੰ ਬਲੈਂਕਟ ਬੇਲ ਗ੍ਰਾਂਟ ਕੀਤੀ ਜਾਵੇ, ਮੇਰੇ ਤੇ ਝੂਠੇ ਪਰਚੇ ਦਰਜ। ਬਲੈਂਕਟ ਬੇਲ ਨੋਰਮਲ ਐਂਟੀਸਪੇਟਰੀ ਬੇਲ ਜਿਹਨੂੰ ਅਗਾਊ ਜ਼ਮਾਨਤ ਕਹਿੰਦੇ, ਅਗਾਊ ਜ਼ਮਾਨਤ ਤੋਂ ਫਰਕ ਕਿਉਂ ਹੁੰਦਾ? ਅਗਾਊ ਜ਼ਮਾਨਤ ਪਾਈ ਜਾਂਦੀ ਹੈ ਇੱਕ ਨੋਰਮਲ ਕੇਸ ਦੇ ਵਿੱਚ ਜਿੱਥੇ ਪਤਾ ਹੁੰਦਾ ਕਿਹੜੀ ਐਫ ਆਈ ਆਰ ਦਰਜ ਹੋ, ਤੁਹਾਨੂੰ ਪਤਾ ਹੋਵੇ ਕਿ ਜੀ ਆਹ ਮੇਰੇ ਤੇ ਐਫ ਆਈ ਆਰ ਦਰਜ ਹੈ ਤਾਂ ਤੁਸੀਂ ਕਹਿੰਦੇ ਹੋ ਮੈਨੂੰ ਇਸ ਐਫ ਆਈ ਆਰ ਦੇ ਵਿੱਚ ਅਗਾਊ ਜ਼ਮਾਨਤ ਦਿੱਤੀ। ਜਦੋਂ ਪਤਾ ਨਾ ਹੋਵੇ ਕਿ ਕਿਹੜੇ ਕੇਸ ਦੇ ਵਿੱਚ ਨਾਮਜ਼ਦ ਕੀਤਾ ਹੈ, ਕੋਈ ਵੀ ਪਰਚਾ ਦਰਜ ਹੋ ਸਕਦਾ ਹੈ, ਤੇ ਤੁਸੀਂ ਬਲੈਂਕਟ ਬੇਲ ਫਾਈਲ ਕਰਦੇ ਹੋ ਜਿਹਦੇ ਵਿੱਚ ਤੁਸੀਂ ਇਹ ਕਹਿੰਦੇ ਹੋ ਕਿ ਜੀ ਸਾਨੂੰ ਇੰਨਾ ਕੁ ਟਾਈਮ ਦਿੱਤਾ ਜਾਵੇ ਕਿ ਅਸੀਂ ਇੰਡੀਵਿਜੁਅਲ ਕੇਸ ਰਜਿਸਟਰ ਹੋਣ ਤੋਂ ਬਾਅਦ ਪੁਲਿਸ ਸਾਨੂੰ ਨੋਟਿਸ ਦੇਵੇ ਤੇ ਅਸੀਂ ਕੋਰਟ ਦੇ ਵਿੱਚ ਉਸ ਕੇਸ ਦੇ ਵਿੱਚ ਆਪਣੀ ਐਂਟੀਸਪੇਟਰੀ ਬੇਲ ਫਾਈਲ ਕਰ ਸਕੀਏ, ਉਨੀ ਦੇਰ ਲਈ ਬਲੈਂਕਟ ਬੇਲ। ਸੋ ਸੁਮੇਧ ਸੈਣੀ ਨੇ 2018 ਦੇ ਵਿੱਚ ਇਹ ਗਰਾਊਂਡ ਲਈ ਕਿ ਉਹਨੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਐਂਡ ਮਿਸਟਰ ਪਰਤਿੰਦਰ ਚਹਿਲ ਦੇ ਖਿਲਾਫ ਇਨਵੈਸਟੀਗੇਸ਼ਨ ਕੀਤੀ ਸੀ, ਜਿਸ ਕਰਕੇ ਉਹਨੂੰ ਝੂਠੇ ਕੇਸਿਸ ਦੇ ਵਿੱਚ ਫਸਾਏ ਜਾਣ ਦਾ ਖਤਰਾ ਸੀ ਜੀ। ਇਸ ਗਰਾਊਂਡ ਤੇ ਉਹਨੇ ਬਲੈਂਕਟ ਬੇਲ ਦੇ ਲਈ ਅਪਲਾਈ ਕੀਤਾ। ਉਦੋਂ ਦੇ ਜਿਹੜੇ ਐਡਵੋਕੇਟ ਜਨਰਲ ਸੀ ਮਿਸਟਰ ਅਤੁਲ ਨੰਦਾ, ਉਹ ਪੇਸ਼ ਹੋਏ, ਆਰਗਿਊ ਕੀਤਾ ਔਰ ਐਂਟੀਸਪੇਟਰੀ ਸੁਮੇਧ ਸਿੰਘ ਸੈਣੀ ਨੂੰ ਇੰਟਰੀਅਮ ਪ੍ਰੋਟੈਕਸ਼ਨ ਦਵਾਏ। ਉਸ ਆਰਡਰ ਨੂੰ ਕਦੇ ਵੀ ਸਰਕਾਰ ਨੇ ਚੈਲੰਜ ਨਹੀਂ ਕੀਤਾ। ਹੁਣ ਵੇਖੋ, ਆਰਗਿਊ ਕਰਨਾ ਲੋਇਰ ਦਾ ਕੰਮ ਹੈ, ਉਹਨਾਂ ਨੇ ਆਰਗਿਊ ਕੀਤਾ, ਜਦੋਂ ਉਹਨੂੰ ਇੰਟਰੀਅਮ ਮਿਲ ਗਈ ਸੋ ਸਰਕਾਰ ਦੇ ਉੱਤੇ ਇੱਕ ਮੇਰੇ ਓਪੀਨੀਅਨ ਦੇ ਵਿੱਚ ਇੱਕ ਸਮਝੋ ਬਹੁਤ ਜ਼ਰੂਰੀ ਚੀਜ਼ ਸੀ ਕਿ ਜਾਂ ਉਸ ਆਰਡਰ ਨੂੰ ਚੈਲੰਜ ਕਰਦੇ ਕਿ ਜੀ ਇੰਟਰੀਅਮ ਪ੍ਰੋਟੈਕਸ਼ਨ ਗਲਤ ਹੈ, ਜਾਂ ਉਹਦੇ ਵਿੱਚ ਜਿਹੜੀ ਤਰੀਕ ਪਈ ਸੀ ਉਹਦੇ ਵਿੱਚ ਇਮੀਡੀਏਟਲੀ ਰਿਪਲਾਈ ਫਾਈਲ ਕਰਕੇ ਸਾਰਾ ਕੁਝ ਛੇਤੀ ਤੋਂ ਛੇਤੀ ਕੰਕਲੂਡ ਕਰਕੇ ਉਹਦੇ ਵਿੱਚ ਫੈਸਲਾ ਕਰਵਾਉਂਦੇ ਫਾਈਨ। ਹੁਣ ਇਸ ਕੇਸ ਦੇ ਵਿੱਚ 2 ਡੇਟਸ ਦੇ ਉੱਤੇ ਰਿਪਲਾਈਜ਼ ਨਹੀਂ ਫਾਈਲ ਕੀਤੀਆਂ ਸਰਕਾਰ ਨੇ ਔਰ 4-4, 5-5 ਮਹੀਨੇ ਦੀ ਡੇਟਸ ਪੈਂਦੀਆਂ ਰਹੀਆਂ। ਸੈਨੀ ਇੰਟਰੀਅਮ ਪ੍ਰੋਟੈਕਸ਼ਨ ਲੈਂਦਾ ਰਿਹਾ, ਕੰਟੀਨਿਊ ਇੰਟਰੀਅਮ ਹੁੰਦੀ ਰਹੀ। ਐਜ਼ ਅ ਰਿਜ਼ਲਟ ਉਹ ਸਟੇਜ ਆ ਗਈ ਕਿ ਫਾਈਨਲੀ ਆਨਰੇਬਲ ਹਾਈ ਕੋਰਟ ਵੱਲੋਂ ਸੁਮੇਧ ਸੈਣੀ ਨੂੰ ਇਸ ਹੱਦ ਤੱਕ ਦੀ ਬਲੈਂਕਟ ਪ੍ਰੋਟੈਕਸ਼ਨ ਦਿੱਤੀ ਗਈ ਕਿ ਜੇ ਫਿਊਚਰ ਦੇ ਵਿੱਚ ਵੀ ਜਦੋਂ ਤੱਕ ਪੰਜਾਬ ਦੇ ਇਲੈਕਸ਼ਨ ਨਹੀਂ ਹੋ ਜਾਂਦੇ
सुमेध सैनी नूं किसी भी केस दे विच अरेस्ट नहीं किया जाऊगा पंजाब उदे विच कैप्टन अमरिंदर सिंह उदों तक बदल गए एज सी एम चन्नी गवर्नमेंट आ गई इस ऑर्डर नूं चन्नी गवर्नमेंट ने दिसंबर 21 दे विच चैलेंज किया 24 दिसंबर 2001 ਇਹ ਕੇਸ ਲਿਸਟ ਹੀ ਨਹੀਂ ਹੋਇਆ ਫਾਈਨਲੀ ਹੋਨਰੇਬਲ ਸੁਪਰੀਮ ਕੋਰਟ ਦੇ ਵਿੱਚ ਫਾਈਨਲੀ 4 ਮਾਰਚ 2022 ਨੂੰ ਇਹ ਕੇਸ ਲਿਸਟ ਜਦੋਂ ਲਿਸਟ ਹੋਇਆ ਚੀਫ ਜਸਟਿਸ ਆਫ ਇੰਡੀਆ ਦੇ ਬੈਂਚ ਤੇ ਪਹਿਲੀ ਹੀਅਰਿੰਗ ਸੀ ਉਹਨਾਂ ਨੇ ਪਹਿਲੀ ਹੀਅਰਿੰਗ ਤੇ ਹੀ ਆਰਡਰ ਕੀਤਾ ਕਿ ਆਰਡਰ ਗਲਤ ਹੈ ਆਰਡਰ ਸੈਟ ਅਸਾਈਡ ਕੀਤਾ ਫਾਈਂਡਿੰਗ ਦਿੱਤੀ ਕਿ ਜੀ ਅਸੀਂ ਆਪ ਕਹਿ ਰਹੇ ਹਾਂ ਕਿ ਇਹ ਆਰਡਰ ਅਨਪ੍ਰੈਸੀਡੈਂਟਡ ਹੈ ਇਟ ਸ਼ੁੱਡ ਨਾਟ ਬੀ ਦੇਅਰ ਔਰ ਕਿਸੇ ਹੋਰ ਜੱਜ ਤੋਂ ਇਹ ਕੇਸ ਸੁਣਿਆ ਜਾਵੇ ਕਿਸੇ ਹੋਰ ਜੱਜ ਕੋਲ ਇਹ ਕੇਸ ਲਿਸਟ ਕੀਤਾ ਜਾਵੇ ਔਰ ਇਮੀਡੀਏਟਲੀ 15 ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਕੇਸ ਨੂੰ ਡਿਸਾਈਡ ਹੁਣ 15 ਦਿਨ ਮਤਲਬ 4 ਮਾਰਚ 2022 ਤੋਂ 15 ਦਿਨ ਜੀ ਜੀ ਔਰ ਨਾਲ ਇਹ ਲਿਖਿਆ ਆਰਡਰ ਦੇ ਵਿੱਚ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਇਸ ਪਟੀਸ਼ਨ ਨੂੰ ਪੈਂਡਿੰਗ ਰੱਖ ਰਹੇ ਹਾਂ ਹਾਈ ਕੋਰਟ ਇਹਦਾ ਫੈਸਲਾ ਹਾਈ ਕੋਰਟ ਦੇ ਵਿੱਚ ਦੋ ਵਾਰੀ ਸਰਕਾਰ ਨੇ ਫਿਰ ਵੀ ਡੇਟ ਲੈ ਲਈ ਜਿਹੜੇ ਜੱਜ ਸਾਹਿਬ ਹੁਣ ਕੇਸ ਸੁਣ ਰਹੇ ਸੀ ਉਹਨਾਂ ਨੇ ਆਰਡਰ 'ਚ ਲਿਖਿਆ ਕਿ 15 ਦਿਨ ਦੀ ਡਾਇਰੈਕਸ਼ਨ ਹੈ ਆਨਰੇਬਲ ਸੁਪਰੀਮ ਕੋਰਟ ਦੀ ਤਾਂ ਵੀ ਇਹ ਕੇਸ ਡਿਸਾਈਡ ਨਹੀਂ ਕਰ ਰਹੇ ਦੋਵੇਂ ਪਾਰਟੀਜ਼ ਆਰਗਿਊ ਨਹੀਂ ਕਰ ਰਹੀਆਂ ਫਾਈਨਲੀ 8 ਅਪ੍ਰੈਲ ਨੂੰ ਉਸ ਤੋਂ ਪਹਿਲਾਂ ਸੌਰੀ ਇਹਦਾ ਕਨੈਕਟਡ ਇੱਕ ਮੈਟਰ ਸੀ ਜਿਹੜਾ 4 ਅਪ੍ਰੈਲ 2022 ਨੂੰ ਲਿਸਟ ਹੋਇਆ ਐਫ ਆਈ ਆਰ 13 ਵਿਜੀਲੈਂਸ ਬਿਊਰੋ ਦੀ ਉਸ ਐਫ ਆਈ ਆਰ ਦੇ ਵਿੱਚ ਪੰਜਾਬ ਸਰਕਾਰ ਨੇ ਤੇ ਸੈਨੀ ਦੇ ਵਕੀਲ ਨੇ ਡੇਟ ਮੰਗੀ ਇੰਟਰਿਮ ਕੰਟੀਨਿਊ ਕਰਾਉਂਦੇ ਹੋਏ ਜਿਹਦੇ ਵਿੱਚ ਜੱਜ ਸਾਹਿਬ ਨੇ ਫਿਰ 22 ਅਗਸਤ ਦੀ ਮੇਰਾ ਖਿਆਲ ਡੇਟ ਮੰਗੀ 22 ਅਗਸਤ 2022 8 ਅਪ੍ਰੈਲ ਨੂੰ ਜਦੋਂ ਆ ਬਲੈਂਕਟ ਬੇਲ ਲਿਸਟ ਹੋਈ ਹੈ ਤੇ ਉਹਦੇ ਵਿੱਚ ਸਰਕਾਰ ਨੇ ਸੁਮੇਧ ਸੈਣੀ ਦੇ ਹਰ ਪੁਆਇੰਟ ਦੇ ਉੱਤੇ ਐਗਰੀਮੈਂਟ ਐਕਸਪ੍ਰੈਸ ਕਰ ਠੀਕ ਜੇ ਤੁਸੀਂ ਇਹ ਆਰਡਰ ਵੇਖੋਗੇ ਦਿਸ ਇਜ਼ ਹਾਂ ਪ੍ਰਦੀਪ ਜੀ ਮੈਂ ਤੁਹਾਨੂੰ ਥੋੜਾ ਜਿਹਾ ਰੋਕਣਾ ਚਾਹਾਂਗਾ ਇਹ ਜਿਹੜਾ ਆਰਡਰ ਦੀ ਕਾਪੀ ਸਾਨੂੰ ਮਿਲੀ ਆ ਮੈਂ ਉਹਦੀ ਤਸਵੀਰ ਵੀ ਆਪਣੇ ਦਰਸ਼ਕਾਂ ਨੂੰ ਦਿਖਾ ਦਵਾਂ ਕਿ ਉਹਦੇ ਵਿੱਚ ਜਿਹੜੀ ਵਰਡਿੰਗ ਯੂਜ਼ ਕੀਤੀ ਆ ਮੈਂ ਤੁਹਾਡਾ ਧਿਆਨ ਵੀ ਉਹਦੇ ਵੱਲ ਦਵਾਵਾਂਗਾ ਕਿ ਇੱਕ ਜਿਹੜਾ ਸ਼ਬਦ ਹੈ ਉਹਨਾਂ ਨੇ ਕੰਸੈਂਸਸ ਵਰਡ ਯੂਜ਼ ਕੀਤਾ ਕੰਸੈਂਸਸ ਅਸੀਂ ਸਮਝਦੇ ਹਾਂ ਕਿ ਜਿਹੜੀ ਆਮ ਜਿਹੜੀ ਸਹਿਮਤੀ ਹੁੰਦੀ ਆ ਜਦੋਂ ਕੰਸੈਂਸਸ ਆਪਾਂ ਪਬਲਿਕ ਤੋਂ ਲੈਂਦੇ ਹਾਂ ਜਾਂ ਕਿਸੇ ਪਾਰਟੀ ਤੋਂ ਲੈਂਦੇ ਹੈਗੇ ਹਾਂ ਇਹ ਜਿਹੜਾ ਕੰਸੈਂਸਸ ਸ਼ਬਦ ਹੈਗਾ ਇਹ ਸਰਕਾਰ ਅਤੇ ਜਿਹੜਾ ਪਟੀਸ਼ਨਰ ਹੈਗਾ ਉਹਦੇ ਜਿਹੜਾ ਇਹ ਕੇਸ ਉਹਨਾਂ ਦਾ ਚੱਲ ਰਿਹਾ ਹੈਗਾ ਇਹ ਕੰਸੈਂਸਸ ਸ਼ਬਦ ਕਿਸ ਸੰਦਰਭ ਦੇ ਵਿੱਚ ਕਿਸ ਕੰਟੈਕਸਟ ਵਿੱਚ ਵਰਤਿਆ ਗਿਆ ਹੋਊਗਾ ਇਹ ਬਿਲਕੁਲ ਮੈਂ ਐਕਸਪਲੇਨ ਕਰਦਾ ਇੱਥੇ ਤੁਸੀਂ ਪਟੀਸ਼ਨਰ ਵਰਡ ਕਹਿ ਰਹੇ ਹੋ ਮੈਂ ਥੋੜਾ ਜਿਹਾ ਉਹਦੇ ਵਿੱਚ ਐਡੀਸ਼ਨ ਕਰਾਂਗਾ ਪਟੀਸ਼ਨਰ ਇੱਥੇ ਐਕਿਊਜ਼ਡ ਹੈ ਜੀ ਜਿਹੜਾ ਮੇਨ ਐਕਿਊਜ਼ਡ ਹੈ ਸੁਮੇਧ ਸਿੰਘ ਸੈਣੀ ਉਹ ਪਟੀਸ਼ਨਰ ਹੈ ਸੋ ਐਕਿਊਜ਼ਡ ਕੋਈ ਗੱਲ ਕਹਿ ਰਿਹਾ ਹੈ ਕੋਰਟ ਅਜੇ ਉਹਦੇ ਤੇ ਫੈਸਲਾ ਕਰਨ ਜਾ ਰਹੀ ਹੈ ਉਸ ਤੋਂ ਪਹਿਲਾਂ ਉਹਨੂੰ ਅਪੋਜ਼ ਕਰਨ ਲਈ ਆਈ ਸਰਕਾਰ ਉਹਦੇ ਨਾਲ ਕੰਸੈਂਸਸ ਦੇ ਵਿੱਚ ਆ ਜਾਂਦੀ ਹੈ ਕਿ ਜੀ ਅਸੀਂ ਐਗਰੀ ਕਰਦੇ ਹਾਂ ਤੂੰ ਜੋ ਜੋ ਚੀਜ਼ਾਂ ਚਾਹੁੰਦਾ ਤੂੰ ਐਸ ਆਈ ਟੀ ਚਾਹੁੰਦਾ ਲਿਆ ਅਸੀਂ ਐਸ ਆਈ ਟੀ ਵੀ ਬਣਾਉਂਦੇ ਹਾਂ ਤੂੰ ਆਹ ਚਾਹੁੰਦੇ ਅਸੀਂ ਆਹ ਵੀ ਕਰਦੇ ਹਾਂ ਸੋ ਜੱਜ ਸਾਹਿਬ ਕੋਲ ਡਿਸਾਈਡ ਕਰਨ ਲਈ ਬਚਿਆ ਕੀ ਜੀ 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 ਸਰ ਜਦੋਂ ਦੋਵੇਂ ਪਾਰਟੀਜ਼ ਨੇ ਕੋਰਟ ਦੇ ਵਿੱਚ ਐਗਰੀ ਕਰ ਲਿਆ ਤੇ ਜੱਜ ਸਾਹਿਬ ਕਿਵੇਂ ਕਹਿਣਗੇ ਮੈਂ ਤਾਂ ਵੀ ਪ੍ਰੇਅਰ ਰਿਜੈਕਟ ਕਰਦਾ ਸੋ ਜੱਜ ਸਾਹਿਬ ਨੇ ਆਰਡਰ ਦੇ ਵਿੱਚ ਲਿਖਿਆ ਕਿ ਇਹਨਾਂ ਪੁਆਇੰਟਸ ਤੇ ਇਹਨਾਂ ਦਾ ਕੰਸੈਂਸਸ ਹੈ ਜਿਹੜੀ ਬਲੈਂਕਟ ਬੇਲ ਹੈ ਉਹ ਮੈਂ ਰਿਜੈਕਟ ਕਰਦਾ ਦੇਖੋ ਕੋਰਟ ਨੇ ਫਿਰ ਵੀ ਬਲੈਂਕਟ ਬੇਲ ਰਿਜੈਕਟ ਕੀਤੀ ਹੈ ਲੇਕਿਨ ਸਰਕਾਰ ਨੇ ਸੁਮੇਧ ਸੈਣੀ ਦੇ ਹਰ ਪੁਆਇੰਟ ਤੇ ਐਗਰੀ ਕੀਤੀ ਕੰਸੈਂਸਸ ਵਰਡ ਜਿਹੜਾ ਤੁਸੀਂ ਲੈ ਰਹੇ ਹੋ ਇਹ ਕਦੇ ਵੀ ਯੂਜ਼ ਨਹੀਂ ਹੁੰਦਾ ਕੋਰਟ ਨੇ ਵੀ ਤਾਂ ਹੀ ਇਹ ਵਰਡ ਯੂਜ਼ ਕੀਤਾ ਬਿਕੋਜ਼ ਸਰਕਾਰ ਐਗਰੀ ਕਰ ਗਈ ਅਕਿਊਜ਼ ਦੀ ਹਰ ਗੱਲ ਤੇ ਜਿਹੜਾ ਪਟੀਸ਼ਨਰ ਹੈ ਉਹ ਮੇਨ ਅਕਿਊਜ਼ਡ ਹੈ ਜੋ ਜੋ ਸੁਮੇਧ ਸੈਣੀ ਨੇ ਸਰਕਾਰ ਤੋਂ ਮੰਗਿਆ ਸਰਕਾਰ ਉਸ ਚੀਜ਼ ਤੇ ਐਗਰੀ ਕਰ ਗਈ ਤੇ ਜੱਜ ਸਾਹਿਬ ਕਿਵੇਂ ਕਹਿ ਸਕਦੇ ਆ ਕਿ ਨਹੀਂ ਮੈਂ ਆਰਡਰ ਕਰਦਾ ਇਹ ਨਹੀਂ ਕਰਨਾ ਜਦੋਂ ਸਰਕਾਰ ਕਹਿ ਰਹੀ ਹੈ ਸਾਨੂੰ ਕੋਈ ਆਬਜੈਕਸ਼ਨ ਨਹੀਂ ਪ੍ਰਦੀਪ ਜੀ ਜਿਵੇਂ ਕਿਸੇ ਆਪਾਂ ਗੱਲ ਕੀਤੀ ਆ ਕਿ ਪਿਛਲੇ ਸਮੇਂ ਤੋਂ ਆਪਾਂ ਜੇ ਬੈਕਗ੍ਰਾਉਂਡ ਲੈ ਲਈਏ ਜੋ ਸਰਕਾਰ ਦਾ ਔਰ ਜਾਂ ਅਕਿਊਜ਼ ਦਾ ਜੋ ਰਿਸ਼ਤਾ ਹੈ ਜਾਂ ਉਹਨਾਂ ਦੀ ਜਿਹੜੀ ਏ ਜੀ ਸਾਹਿਬ ਨੇ ਜਿਹੜੀ ਟੀਮ ਹੁੰਦੀ ਆ ਲੀਗਲ ਟੀਮ ਹੁੰਦੀ ਆ ਸਰਕਾਰ ਦੀ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਮਿਸਅੰਡਰਸਟੈਂਡਿੰਗ ਹੋ ਰਹੀ ਹੈਗੀ ਆ ਜਾਂ ਨਾਮ ਸਮਝੀ ਹੋ ਰਹੀ ਆ ਤੁਸੀਂ ਇਸ ਗੱਲ ਨੂੰ ਕਿੱਦਾਂ ਲੈਂਦੇ ਆ ਸਰ ਪਹਿਲੀ ਗੱਲ ਤਾਂ ਜਿਹੜੇ ਏ ਜੀ ਸਾਹਿਬ ਹੁੰਦੇ ਆ ਸਰਕਾਰ ਦੀ ਲੀਗਲ ਟੀਮ ਦੇ ਹੈੱਡ ਹੈ ਜੀ ਕੋਈ ਵੀ ਐਡਵੋਕੇਟ ਜਨਰਲ ਇਨਕੰਪੀਟੈਂਟ ਨਹੀਂ ਹੁੰਦਾ ਉਹ ਐਡਵੋਕੇਟ ਜਨਰਲ ਉਹੀ ਚੀਜ਼ਾਂ ਕਰ ਰਿਹਾ ਹੁੰਦਾ ਹੈ ਜੋ ਉਹਨੂੰ ਸੀਐਮ ਵੱਲੋਂ ਜਾਂ ਸੀਐਮ ਕੋਈ ਸੁਪਰ ਸੀਐਮ ਹੋਵੇ ਤੇ ਉਹਦੇ ਵੱਲੋਂ ਡਾਇਰੈਕਸ਼ਨਸ ਹੋਣ ਜੀ ਇਹ ਕਦੇ ਵੀ ਕੋਈ ਇਨਸਾਨ ਐਡਵੋਕੇਟ ਜਨਰਲ ਬਣਨ ਤੋਂ ਬਾਅਦ ਸਰਕਾਰ ਦੇ ਇੰਟਰਸਟ ਦੇ ਉਲਟ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਕੰਮ ਨਹੀਂ ਕਰੂਗਾ ਉਹਨੂੰ ਪਤਾ ਜਿਸ ਦਿਨ ਮੈਂ ਸੀਐਮ ਦੀ ਨਹੀਂ ਸੁਣੀ ਸੀਐਮ ਸਾਹਿਬ ਮੈਨੂੰ ਹਟਾ ਦੇ ਬੜੀ ਸਿੰਪਲ ਜੀ
ਸੋ ਸੁਮੇਧ ਸੈਣੀ ਨੂੰ ਜੇ ਆ ਪ੍ਰੋਟੈਕਸ਼ਨ ਮਿਲੀ ਹੈ ਭਾਵੇਂ ਕੈਪਟਨ ਗਵਰਨਮੈਂਟ ਸੀ ਭਾਵੇਂ ਚੰਨੀ ਗਵਰਨਮੈਂਟ ਸੀ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਟੌਪ ਬੌਸਿਸ ਦੀ ਰਜ਼ਾਮੰਦੀ ਨਾਲ ਮਿਲੀ ਹੈ ਜੇ ਐਡਵੋਕੇਟ ਜਨਰਲ ਸਾਹਿਬ ਕੋਈ ਸਟੇਟਮੈਂਟ ਦੇ ਰਹੇ ਹੈ ਉਹ ਤਾਂ ਦੇ ਰਹੇ ਹੈ ਜੇ ਉਹਨਾਂ ਨੂੰ ਡਾਇਰੈਕਸ਼ਨ ਹੋਵੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਮਤਲਬ ਇਹ ਤੁਹਾਡੇ ਦਰਸ਼ਕਾਂ ਨੂੰ ਕੋਈ ਗਲਤ ਫਹਿਮੀ 'ਚ ਨਹੀਂ ਰਹਿਣਾ ਚਾਹੀਦਾ ਬਿਕੋਜ਼ ਬਹੁਤ ਵਾਰੀ ਇਹ ਲੱਗਦਾ ਹੁੰਦਾ ਹੈ ਕਿ ਜੀ ਆਹ ਸਰਕਾਰ ਫਰਕ ਕਰੂਗੀ ਆਹ ਕਰਨਗੇ ਇਜ਼ ਅ ਸੇਇੰਗ ਕਮਿੰਗ ਇਵੈਂਟਸ ਕਾਸਟ ਦੇਅਰ ਸ਼ੈਡੋਜ਼ ਬਿਫੋਰ ਸੋ ਇਹ ਉਹੀ ਚੀਜ਼ ਹੁੰਦੀ ਹੈ ਕਿ ਪਤਾ ਲੱਗ ਜਾਂਦਾ ਹੈ ਸਾਨੂੰ ਸਰਕਮਸਟਾਂਸਸ ਤੋਂ ਸਮਝਣਾ ਹੁੰਦਾ ਇੱਕ ਲਾਅ ਦਾ ਪ੍ਰਿੰਸੀਪਲ ਹੈ ਹਿਊਮਨ ਬੀਇੰਗਸ ਮੇ ਲਾਈ ਸਰਕਮਸਟਾਂਸਸ ਡੂ ਨਾਟ ਜਦੋਂ ਤੁਸੀਂ ਦੇਖਣਾ ਹੁੰਦਾ ਨਾ ਤੁਸੀਂ ਲੋਕਾਂ ਦੀ ਗੱਲ ਤੇ ਨਾ ਜਾਓ ਬੰਦੇ ਝੂਠ ਮਾਰ ਦਿੰਦੇ ਆ ਪਰ ਸਰਕਮਸਟਾਂਸਸ ਜਿਹੜੇ ਹੁੰਦੇ ਆ ਉਹ ਸੱਚਾਈ ਬਿਆਨ ਕਰ ਦਿੰਦੇ ਆ ਹੁਣ ਆਹ ਸੱਚਾਈ ਇਹਨਾਂ ਚੀਜ਼ਾਂ ਤੋਂ ਬਿਆਨ ਹੋ ਰਹੀ ਹੈ ਸਾਨੂੰ ਇਹ ਜਾਣਨ ਦੀ ਲੋੜ ਨਹੀਂ ਕਿ ਸੈਣੀ ਨੂੰ ਕਿੱਥੋਂ ਹੈਲਪ ਮਿਲ ਰਹੀ ਹੈ ਉਹ ਪਤਾ ਲੱਗ ਰਿਹਾ ਹੈ ਉਹਦੇ ਖਿਲਾਫ ਐਕਸ਼ਨ ਹੋਊਗਾ ਕਿ ਨਹੀਂ ਹੋਊਗਾ ਕਿੱਥੇ ਪਬਲਿਕ ਨੂੰ ਇਨਸਾਫ ਮਿਲੂਗਾ ਕਿੱਥੇ ਪਬਲਿਕ ਨੂੰ ਕੀ ਉਮੀਦ ਰੱਖਣੀ ਚਾਹੀਦੀ ਉਹ ਸਾਰਾ ਕੁਝ ਇਹਨਾਂ ਚੀਜ਼ਾਂ ਤੋਂ ਕਲੀਅਰ ਹੋ ਗਿਆ ਜਿੱਥੇ ਸਰਕਾਰ ਕਨਸੈਂਸਸ ਤੇ ਆ ਗਈ ਅੱਗੇ ਕੀ ਬਚਿਆ ਜੀ ਜੀ ਮੈਂ ਥੋੜ੍ਹੀ ਜਿਹਾ ਤੁਹਾਨੂੰ ਇਹ ਵੀ ਮੈਂ ਇੱਥੇ ਗੱਲ ਹੋਰ ਐਡ ਕਰ ਦਿੰਦਾ ਤੁਸੀਂ ਉਸ ਤੋਂ ਉੱਤੇ ਜਰਾ ਪੈਰਾਗ੍ਰਾਫ ਦੇਖੋ ਉਹਦੇ ਤੇ ਲਿਖਿਆ ਹੈ ਫਸਟ ਲਾਈਨ ਆਫ ਦੀ ਆਰਡਰ ਇਜ਼ ਕਿ ਹੀ ਰਿਸਟ੍ਰਿਕਟਸ ਹਿਸ ਪ੍ਰੇਅਰ ਜੱਜ ਸਾਹਿਬ ਨੇ ਬਾਕੀ ਗੱਲਾਂ ਇਹਦੀਆਂ ਜਦੋਂ ਨਹੀਂ ਮੰਨੀਆਂ ਤੇ ਇਹਨੇ ਪ੍ਰੇਅਰ ਰਿਸਟ੍ਰਿਕਟ ਕਰਤੀ ਕਿ ਜੀ ਐਸਆਈਟੀ ਬਣਾ ਦਿਓ ਜਿੱਥੇ ਟੋਟਲ ਸਰਕਾਰ ਦੇ ਡੋਮੇਨ ਚ ਠੀਕ ਹੈ ਉਹ ਇਹਨੂੰ ਪਤਾ ਸੀ ਕੋਰਟ ਤੋਂ ਇਨਸਾਫ ਹੋ ਰਿਹਾ ਕੋਰਟ ਦੇ ਵਿੱਚ ਇਨਸਾਫ ਔਰ ਇਹਦੀ ਗੱਲ ਨਹੀਂ ਮੰਨੀ ਜਾ ਰਹੀ ਤਾਂ ਇਹਨੇ ਪ੍ਰੇਅਰਸ ਹੀ ਉਹ ਕੀਤੀਆਂ ਜਿਹੜੀਆਂ ਸਰਕਾਰ ਐਗਰੀ ਕਰਦੀ ਹੈ ਸਰਕਾਰ ਉਹਨਾਂ ਤੇ ਬੜੀ ਖੁਸ਼ੀ ਨਾਲ ਐਗਰੀ ਕਰਕੇ ਕਨਸੈਂਸਸ ਤੇ ਅਸੀਂ ਜੱਜ ਸਾਹਿਬ ਨੇ ਕਨਸੈਂਸਸ ਲਿਖਿਆ ਨਹੀਂ ਤਾਂ ਜੱਜ ਸਾਹਿਬ ਕਹਿੰਦੇ ਕਿ ਮੈਂ ਪ੍ਰੇਅਰਸ ਰਿਜੈਕਟ ਕਰ ਰਿਹਾ ਅਖੀਰ ਦੇ ਵਿੱਚ ਉਹਨਾਂ ਨੇ ਫਿਰ ਵੀ ਰਿਜੈਕਟ ਕਰਤੀ ਇਹਦੀ ਪ੍ਰੇਅਰ ਐਗਜ਼ੈਂਪਸ਼ਨ ਦੀ ਐਗਜ਼ੈਂਪਸ਼ਨ ਦੀ ਵੀ ਬਲੈਂਕਟ ਬੇਲ ਦੀ ਵੀ ਅੱਛਾ ਫਿਰ ਤੁਸੀਂ ਵੇਖੋ ਸੈਣੀ ਨੂੰ ਬਲੈਂਕਟ ਬੇਲ ਮਿਲ ਰੱਖੀ ਹੈ ਇੰਡੀਵਿਜੁਅਲ ਐਫਆਈਆਰਸ ਦੇ ਵਿੱਚ ਕਿਤੇ ਵੀ ਉਹ ਬਲੈਂਕਟ ਬੇਲਸ ਦੀ ਕੈਂਸਲੇਸ਼ਨ ਨਹੀਂ ਫਾਈਲ ਹੋਈ ਤਿੰਨ ਐਸਆਈਟੀਜ਼ ਇਹਦੇ ਖਿਲਾਫ ਆਲਰੇਡੀ ਚੱਲ ਰਹੀਆਂ ਹੈ ਮੁਲਤਾਨੀ ਕੇਸ ਦੀ ਐਸਆਈਟੀ ਬਣੀ ਹੋਈ ਹੈ ਉਸ ਤੋਂ ਇਲਾਵਾ ਬਰਗਾੜੀ ਬਹਿਬਲ ਕਲਾਂ ਦੀ ਇੱਕ ਐਸਆਈਟੀ ਕੰਮ ਕਰ ਰਹੀ ਹੈ ਆ ਤੀਜੀ ਐਸਆਈਟੀ ਹੁਣ ਬਣ ਗਈ ਉਸ ਤੋਂ ਇਲਾਵਾ ਵਿਜੀਲੈਂਸ ਦੇ ਕੇਸਿਸ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਕੋਲ ਸੁਮੇਧ ਸੈਣੀ ਦੇ ਖਿਲਾਫ ਕੇਸ ਜਾ ਚੁੱਕਿਆ ਇਨਕਮ ਟੈਕਸ ਕੋਲ ਜਾ ਚੁੱਕਿਆ ਬਿਲਕੁਲ ਸੀਬੀਆਈ ਸੁਮੇਧ ਸੈਣੀ ਨੂੰ ਪੁਰਾਣਾ ਪ੍ਰੋਸੀਕਿਊਟ ਕਰ ਰਹੀ ਹੈ ਸੋ ਤਿੰਨ ਸੈਂਟਰਲ ਏਜੰਸੀਜ਼ ਪ੍ਰੋਸੀਕਿਊਟ ਕਰ ਰਹੀਆਂ ਤੇ ਸਰਕਾਰ ਵੱਲੋਂ ਵੀ ਤਿੰਨ ਏਜੰਸੀਜ਼ ਇਨਵੈਸਟੀਗੇਟ ਕਰ ਰਹੀਆਂ ਤੁਸੀਂ ਸੈਣੀ ਦਾ ਐਟੀਟਿਊਡ ਦੇਖੋ ਉਹ ਕਹਿ ਰਿਹਾ ਸਰਕਾਰ ਐਸਆਈਟੀ ਬਣਾ ਉਹਨੂੰ ਕਿੰਨਾ ਫੇਥ ਹੈ ਇਸ ਸਰਕਾਰ ਦੇ ਵਿੱਚ ਹੁਣ ਅੱਗੇ ਮੈਨੂੰ ਕੁਝ ਕਹਿਣ ਦੀ ਮੇਰੇ ਖਿਆਲ ਲੋੜ ਨਹੀਂ ਐਵਰੀਬਡੀ ਕੈਨ ਰੀਡ ਬਿਟਵੀਨ ਦੀ ਲਾਈਨਸ ਮੇਰੇ ਖਿਆਲ ਥੋੜ੍ਹੀ ਜਿਹਾ ਸਰ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਸਥਿਤੀ ਹੋਰ ਥੋੜ੍ਹੀ ਸਪਸ਼ਟ ਕਰਨ ਵਾਲੀ ਲੋੜ ਪੈਣੀ ਹੈ ਜੇ ਅਸੀਂ ਗੱਲ ਕਰਦੇ ਹਾਂ ਪਿੰਡ ਦਰਸ਼ਕੋ ਜਦੋਂ ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਜਿਵੇਂ ਕਿ ਬਾਦਲ ਸਰਕਾਰ ਦੀ ਗੱਲ ਕਰਦੇ ਹਾਂ ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਗੱਲ ਕਰਦੇ ਹਾਂ ਚੰਨੀ ਸਰਕਾਰ ਦੀ ਗੱਲ ਕਰਦੇ ਹਾਂ ਕਿ ਹਾਲੇ ਤੱਕ ਵੀ ਜਿਹੜੇ ਦੋਸ਼ੀ ਨੇ ਉਹ ਬਾਹਰ ਫਿਰਦੇ ਨੇ ਤੇ ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ ਤੇ ਤੁਸੀਂ ਹੁਣ ਇਹ ਜਿਹੜੀ ਸਥਿਤੀ ਹੈਗੀ ਆ ਪ੍ਰਦੀਪ ਜੀ ਤੁਸੀਂ ਜਿਹੜੀਆਂ ਇੰਨੀਆਂ ਏਜੰਸੀਆਂ ਦੀ ਗੱਲ ਕੀਤੀ ਆ ਇੰਨੇ ਥਾਵਾਂ ਤੇ ਕੇਸ ਚੱਲ ਰਹੇ ਹੈਗੇ ਆ ਔਰ ਕਿਸੇ ਵੀ ਜੇ ਕਹਿ ਦਈਏ ਏਜੰਸੀ ਨੂੰ ਜਾਂ ਸਰਕਾਰੀ ਏਜੰਸੀ ਨੂੰ ਜਾਂ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ ਤੁਸੀਂ ਇਹ ਸਾਰਾ ਜਿਹੜਾ ਦਾਰੋਮਦਾਰ ਹੈਗਾ ਜੋ ਨਿਆਂਪਾਲਿਕਾ ਦਾ ਜੁਡੀਸ਼ਰੀ ਸਿਸਟਮ ਹੈਗਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬੜੇ ਕਾਬਿਲ ਵਕੀਲ ਹੋ ਤੁਹਾਡਾ ਬੜਾ ਤਜਰਬਾ ਹੈ ਥੋੜੀ ਉਮਰ ਦੇ ਵਿੱਚ ਤੁਸੀਂ ਬੜਾ ਬੜੀ ਮਿਹਨਤ ਕੀਤੀ ਆ ਤੁਸੀਂ ਇਹਦੇ ਬਾਰੇ ਆਪਣੇ ਵਿਚਾਰ ਕੀ ਦੇਣੇ ਚਾਹੁੰਦੇ ਆ ਐਜ਼ ਏ ਇੰਡੀਪੈਂਡੈਂਟ ਆਬਜ਼ਰਵਰ ਜਿੱਦਾਂ ਕਹਿ ਦਈਏ ਜੀ ਬਿਲਕੁਲ ਜੀ ਮੈਂ ਇੰਡੀਪੈਂਡੈਂਟ ਚੀਜ਼ ਐਂਗਲ ਤੋਂ ਦੱਸ ਤੁਸੀਂ ਵੇਖੋ ਸੁਮੇਧ ਸੈਣੀ ਨੇ ਮੈਂ ਸੁਮੇਧ ਸੈਣੀ ਦੀ ਜਦੋਂ ਗੱਲ ਕਰਦਾ ਕਦੇ ਵੀ ਕਿਸੇ ਵੀ ਇੰਟਰਵਿਊ ਚ ਇਨਕਲੂਡਿੰਗ ਯੋਰ ਚੈਨਲ ਮੈਂ ਇਕੱਲੇ ਇੱਕ ਆਫਿਸਰ ਦੀ ਗੱਲ ਨਹੀਂ ਕਰਦਾ ਸੁਮੇਧ ਸੈਣੀ ਨੂੰ ਰੈਫਰ ਕਰਨ ਦਾ ਮੇਰਾ ਮਤਲਬ ਹੁੰਦਾ ਹੈ ਸੁਮੇਧ ਸੈਣੀ ਤੇ ਇਹਦੇ ਵਰਗੇ ਅਫਸਰ ਜਿਨ੍ਹਾਂ ਨੇ ਵਰਦੀ ਦੇ ਉੱਤੇ ਦਾਗ ਲਾਏ ਜਾਂ ਲਵਾਏ ਔਰ ਉਹਨੂੰ ਸ਼ਰਮਸਾਰ ਕਿਸ ਹੱਦ ਤੱਕ ਕੀਤਾ ਕਿ ਤੁਸੀਂ ਵਰਦੀ ਦੀ ਦੁਰਵਰਤੋਂ ਕਰੋ ਤੁਸੀਂ ਐਸਐਸਪੀ ਰੈਂਕ ਤੋਂ ਡੀਜੀਪੀ ਰੈਂਕ ਤੱਕ ਵੀ ਜਾ ਸਕਦੇ ਹੋ ਔਰ ਇੱਕ ਸਿਸਟਮ ਨੂੰ ਨਾਲ ਖੇਡ ਸਕਦੇ ਹੋ ਇੱਕ ਫਰੇਜ਼ ਹੁੰਦਾ ਹੈ ਇੰਸਟੀਟਿਊਸ਼ਨਲ ਇੰਟੈਗ੍ਰਿਟੀ ਸੋ ਪੁਲਿਸ ਡਿਪਾਰਟਮੈਂਟ ਐਜ਼ ਐਨ ਇੰਸਟੀਟਿਊਸ਼ਨ ਉਹਦੀ ਇੰਟੈਗ੍ਰਿਟੀ ਨੂੰ ਖਤਮ ਕਰਨ ਵਾਲਾ ਜਾਂ ਉਹਦੇ ਤੇ ਧੱਬੇ ਲਵਾਉਣ ਵਾਲੇ ਜਿਹੜੇ ਆਫੀਸਰਸ ਨੇ ਮੈਂ ਉਹਨਾਂ ਸਾਰਿਆਂ ਦਾ ਇੰਕਲੂਡ ਕਰਦਾ ਨਾਂ ਸੁਮੇਧ ਸੈਣੀ ਦੇ ਐਗਜ਼ਾਮਪਲ ਦਿੰਦੇ ਹਾਂ ਔਰ ਮੇਰੀ ਜਿਹੜੀ ਇੱਕ ਮੁਹਿੰਮ ਹੈ ਉਹ ਵੀ ਐਜ਼ ਐਨ ਇੰਡੀਪੈਂਡੈਂਟ ਤੁਹਾਨੂੰ ਐਜ਼ ਐਨ ਇੰਡੀਪੈਂਡੈਂਟ ਲਾਇਰ ਆਪਣਾ ਓਪੀਨੀਅਨ ਦੇਣ ਤੋਂ ਪਹਿਲਾਂ ਕਹਿ ਰਿਹਾ ਉਹ ਮੁਹਿੰਮ ਇਹਨਾਂ ਦੇ ਇਹੋ ਜਿਹੇ ਅਫਸਰਾਂ ਦੇ ਖਿਲਾਫ ਹੈ ਨਾਟ ਓਨਲੀ ਅਗੇਨ ਸੁਮੇਧ ਸਿੰਘ ਸੈਣੀ ਹੁਣ ਜੇ ਅਸੀਂ ਇਸ ਚੀਜ਼ ਨੂੰ ਇੱਕ ਬਿਲਕੁਲ ਅਨਬਾਇਸਡ ਮਾਈਂਡ ਨਾਲ ਦੇਖੀਏ ਤੇ ਸੁਮੇਧ ਸੈਣੀ ਜਦੋਂ ਐਸਐਸਪੀ ਸੀ ਕਰੀਅਰ ਦੀ ਸ਼ੁਰੂਆਤ ਸੀ ਇਹਨੇ ਇੱਕ ਇਨੋਸੈਂਟ ਬਿਜ਼ਨਸ ਫੈਮਿਲੀ ਮਾਰਤੀ ਲੁਧਿਆਣੇ ਦੀ ਆਨਰੇਬਲ ਹਾਈ ਕੋਰਟ ਨੇ ਸੀਬੀਆਈ ਨੂੰ ਕੇਸ ਦਿੱਤਾ ਇਹਨੇ ਜੱਜ ਸਾਹਿਬ ਨੂੰ ਧਮਕਾਇਆ ਕੇਸ ਸੀਬੀਆਈ ਕੋਲ ਗਿਆ ਅਲਟੀਮੇਟਲੀ ਸੀਬੀਆਈ ਨੇ ਪ੍ਰੋਸੀਕਿਊਟ ਕੀਤਾ
ਸਰਕਾਰ ਦੀ ਮਦਦ ਨਾਲ ਸੁਮੇਧ ਸੈਣੀ ਤੇ 2007 ਦੇ ਵਿੱਚ ਜਦੋਂ ਚਾਰਜ ਫਰੇਮ ਹੋ ਗਿਆ ਜਨਵਰੀ 2007 ਦੇ ਵਿੱਚ ਬਾਦਲ ਸਰਕਾਰ ਨੇ ਇਹਨੂੰ ਟੌਪ ਪੋਸਟਿੰਗ ਦੇ ਦਿੱਤੀ ਜਿਸ ਕਰਕੇ ਇਹਨੇ ਟ੍ਰਾਇਲ ਦੇ ਵਿੱਚ ਸਰਕਾਰ ਦੀ ਮਦਦ ਲੈ ਕੇ ਡਿਲੇ ਕਰਾਉਣ ਦੀ ਕੋਸ਼ਿਸ਼ ਕੀਤੀ ਪੇਸ਼ ਨਹੀਂ ਹੋਣਾ ਐਗਜ਼ੈਂਪਸ਼ਨ ਲੈ ਲੈਣੀ ਵਿਟਨੈਸਿਸ ਨੂੰ ਡਰਾ ਲੈਣਾ ਉਹਨਾਂ ਤੇ ਕੇਸਿਸ ਚਲਾ ਲਏ ਉਹ ਚੀਜ਼ਾਂ ਬਹੁਤ ਹੋਈਆਂ ਜਿਸ ਕਰਕੇ ਉਹ ਕੇਸਿਸ ਡਿਲੇ ਭਾਵੇਂ ਹੋਏ ਪਰ ਤੁਸੀਂ ਇਹ ਦੇਖੋ ਉਹੀ ਕੋਰਟ ਦੇ ਵਿੱਚ ਟ੍ਰਾਇਲ ਅੱਜ ਤੱਕ ਚੱਲ ਭਾਵੇਂ ਟਾਈਮ ਲੱਗਿਆ ਕੁਛ ਹੈ ਉਸੇ ਤਰ੍ਹਾਂ ਐਨਫੋਰਸਮੈਂਟ ਡਾਇਰੈਕਟੋਰੇਟ ਕੋਲ ਕੇਸ ਗਿਆ ਤਫਤੀਸ਼ ਸ਼ੁਰੂ ਹੋ ਗਈ ਅਖਬਾਰਾਂ 'ਚ ਵੀ ਆਇਆ ਸੀ ਕਿ ਇਹਦੇ ਅਕਾਊਂਟਸ ਫਰੀਜ਼ ਹੋ ਗਏ ਹੁਣ ਕਰੰਟ ਸਟੇਟਸ ਤਾਂ ਮੈਨੂੰ ਈਡੀ ਦੀ ਇਨਵੈਸਟੀਗੇਸ਼ਨ ਦਾ ਨਹੀਂ ਪਤਾ ਮੈਨੂੰ ਉਹੀ ਪਤਾ ਜੋ ਅਖਬਾਰ 'ਚ ਆਇਆ ਸੀ ਇਨਕਮ ਟੈਕਸ ਨੇ ਵੀ ਨੋਟਿਸ ਕੱਢਤੇ ਜਿਹੜੀ ਪੰਜਾਬ ਗਵਰਨਮੈਂਟ ਦੀ ਇਨਵੈਸਟੀਗੇਸ਼ਨ ਹੈ ਤੁਸੀਂ ਦੇਖ ਲਓ ਅਜੇ ਤੱਕ ਉਹਨੇ ਕਿਤੇ ਵੀ ਸ਼ੇਪ ਨਹੀਂ ਲਈ ਮੁਲਤਾਨੀ ਕੇਸ ਹੈ ਪੰਜਾਬ ਸਰਕਾਰ ਨੇ ਆਪ ਵੀ ਸੁਪਰੀਮ ਕੋਰਟ ਤੋਂ ਸਟੇਅ ਕਰਾਤਾ ਅੱਜ ਤੱਕ ਉਹ ਸਟੇਅ 'ਚ ਉਸੇ ਤਰ੍ਹਾਂ ਬਰਗਾੜੀ ਬਹਿਬਲ ਕਲਾਂ ਦੇ ਕੇਸਿਸ ਹੈ ਉਹਦੇ ਵਿੱਚ ਕੁਛ ਨਹੀਂ ਹੋਇਆ ਅਜੇ ਤੱਕ ਤੁਸੀਂ ਆ ਵਿਜੀਲੈਂਸ ਦੇ 11 ਤੇ 13 ਨੰਬਰ ਐਫ ਆਈ ਆਰ ਲੈ ਲਓ ਉਹਨਾਂ 'ਚ ਕੁਛ ਨਹੀਂ ਹੋਇਆ ਸੋ ਗਵਰਨਮੈਂਟਸ ਬਦਲ ਗਈਆਂ ਕੋਰਟ ਉਦੋਂ ਹੀ ਐਕਟ ਕਰਦੀ ਹੈ ਜਦੋਂ ਕੋਰਟ ਦੇ ਵਿੱਚ ਚਲਾਨ ਆਉਂਦਾ ਹੈ ਸੋ ਜਿੱਥੇ ਇੱਕ ਟ੍ਰਾਇਲ ਕੋਰਟ ਦੇ ਵਿੱਚ ਤੁਸੀਂ ਚਲਾਨ ਦੇ ਦਿੰਦੇ ਹੋ ਹਾਈ ਕੋਰਟ ਦੇ ਵਿੱਚ ਤੁਸੀਂ ਕੇਸ ਨਾ ਡਿਫੈਂਡ ਕਰਕੇ ਉਹ ਚਲਾਨ ਨੂੰ ਸੈਟੀਸਫਾਈਡ ਕਰਾ ਦਿੰਦੇ ਹੋ ਸੋ ਇਹਨੂੰ ਮੈਂ ਕੀ ਕਹਾਂ ਇਹਦੇ ਵਿੱਚ ਮੈਂ ਕੋਰਟ ਨੂੰ ਹੀ ਬਲੇਮ ਕਰਦਾ ਕੋਰਟ ਤਾਂ ਆਪਣੇ ਤਰੀਕੇ ਨਾਲ ਹੀ ਚੱਲ ਰਹੀ ਹੈ ਪਰ ਇਨਵੈਸਟੀਗੇਸ਼ਨ ਜਾਂ ਢੰਗ ਨਾਲ ਨਾ ਕਰਨਾ ਜਾਂ ਉਹਨੂੰ ਢੰਗ ਨਾਲ ਡਿਫੈਂਡ ਨਾ ਕਰਨਾ ਦੋਵੇਂ ਹੀ ਚੀਜ਼ਾਂ ਸਰਕਾਰ ਦਾ ਰੋਲ ਹੈ ਇਨਵੈਸਟੀਗੇਟਿੰਗ ਆਫਿਸਰ ਵੀ ਸਰਕਾਰੀ ਹੈ ਉਸੇ ਸਰਕਾਰ ਦਾ ਹਿੱਸਾ ਹੈ ਔਰ ਇਨਵੈਸਟੀਗੇਸ਼ਨ ਨੂੰ ਡਿਫੈਂਡ ਨਾ ਕਰਨ ਵਾਲਾ ਵੀ ਬੰਦਾ ਉਸੇ ਸਰਕਾਰ ਦਾ ਹਿੱਸਾ ਹੈ ਤੁਸੀਂ ਫਿਰ ਉਹਨੂੰ ਚੈਲੇਂਜ ਨਾ ਕਰਨਾ ਉਹੋ ਜਿਹੀਆਂ ਚੀਜ਼ਾਂ ਕਰਕੇ ਤੁਸੀਂ ਪਬਲਿਕ ਦਾ ਇੱਕ ਬੇਵਕੂਫ ਬਣਾ ਰਹੇ ਹੋ ਔਰ ਇਹੋ ਜਿਹੇ ਆਫਿਸਰ ਨੇ ਪਬਲਿਕ ਨੂੰ ਔਰ ਦੂਜੇ ਹੋਰ ਆਫਿਸਰਸ ਨੂੰ ਗਲਤ ਰਾਹ ਫੜਨ ਲਈ ਇਨਸਪਾਇਰ ਕਰ ਦਿੰਦਾ ਇਹੋ ਜਿਹਾ ਆਫਿਸਰ ਕਿ ਦੇਖੋ ਮੈਂ ਗਲਤ ਰਾਹ ਫੜ ਕੇ SSP ਤੋਂ DGP ਤੱਕ ਪਹੁੰਚ ਕੇ ਰਿਟਾਇਰ ਹੋਇਆ ਤੁਸੀਂ ਵੀ ਆਹੀ ਰਾਹ ਫੜੋ ਕਾਮਯਾਬ ਰਹੋ ਹਰ ਸਰਕਾਰ 'ਚ ਤੁਹਾਡਾ ਦਬਦਬਾ ਰਹੂਗਾ ਇਹ ਤਾਂ ਮੈਨੂੰ ਦੱਸੋ ਜੀ CBI ਦੇ ਖਿਲਾਫ਼ ਚਲਾਨ ਦੇ ਸਕਦੀ ਸੀ ਪਰ ਉਹ ਚਲਾਨ ਅੱਜ ਤੱਕ ਕੁਆਸ਼ ਨਹੀਂ ਹੋਇਆ ਇਹ ਨਹੀਂ ਕਿ ਰਿਵੀਜ਼ਨ ਪਟੀਸ਼ਨ ਹਾਈਕੋਰਟ ਪੈਂਡਿੰਗ ਨਹੀਂ ਹੈ ਪੈਂਡਿੰਗ ਹੈ ਪਰ ਉਹ ਕੁਛ ਨਹੀਂ ਹੋਇਆ ਟ੍ਰਾਇਲ ਚੱਲੀ ਹੈ ਪੂਰੀ ਅਜੇ ਵੀ ਚੱਲ ਰਹੀ ਹੈ ਉਸੇ ਤਰ੍ਹਾਂ ਪੰਜਾਬ ਸਰਕਾਰ ਆਪਣੇ ਚਲਾਨ ਕਿਉਂ ਨਹੀਂ ਡਿਫੈਂਡ ਕਰ ਸਕੀ ਇਹੀ ਹਮੇਸ਼ਾ ਫਰਕ ਪੈਂਦਾ ਹੈ ਤੁਸੀਂ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ ਔਰ ਇਸੇ ਥੋੜ੍ਹੀ ਆਪਾਂ ਉਹਦੇ ਕੇਸ ਬਾਰੇ ਗੱਲ ਤਾਂ ਨਹੀਂ ਕਰਾਂਗੇ ਅਸੀਂ ਗੱਲ ਕਰਾਂਗੇ ਵਿਜੇ ਕੁਮਾਰ ਪ੍ਰਤਾਪ ਸਿੰਘ ਦੀ ਜਿਨ੍ਹਾਂ ਨੇ ਬੜੀ ਲੰਮੀ ਜਾਂਚ ਪੜਤਾਲ ਕੀਤੀ ਪਰ ਉਹਨਾਂ ਦੀ ਕਿਸੇ ਜਾਂਚ ਪੜਤਾਲ ਨੂੰ ਕਿਸੇ ਸਿਰੇ ਨਹੀਂ ਲੱਗਣ ਦਿੱਤਾ ਗਿਆ ਉਹਨਾਂ ਨੂੰ ਕੋਈ ਕਾਮਯਾਬੀ ਨਹੀਂ ਮਿਲੀ ਹੈਗੀ ਹੁਣ ਚਲੋ ਗੱਲ ਤਾਂ ਹੋ ਜਾਣੀ ਆ ਪੋਲੀਟੀਕਲ ਅਸੀਂ ਪੋਲੀਟੀਕਲ ਗੱਲ ਤੁਹਾਡੇ ਨਾਲ ਨਹੀਂ ਕਰਾਂਗੇ ਕਿਉਂਕਿ ਤੁਹਾਡਾ ਜਿਹੜਾ ਪ੍ਰੋਫੈਸ਼ਨ ਹੈ ਉਹ ਵੱਖਰੀ ਤਰ੍ਹਾਂ ਦਾ ਹੈਗਾ ਤੇ ਤੁਸੀਂ ਜਿਹੜੀ 11 ਤੇ 13 ਨੰਬਰ ਦੀ ਜਿਹੜੀ ਗੱਲ ਕੀਤੀ ਆ ਉਹ ਕਿਉਂਕਿ ਨਵੀਆਂ ਉਹ FIRs ਨੇ ਹੋ ਸਕਦਾ ਸਾਡੇ ਦਰਸ਼ਕਾਂ ਨੂੰ ਬਹੁਤਿਆਂ ਨੂੰ ਨਾ ਪਤਾ ਹੋਵੇ ਤੁਸੀਂ ਥੋੜ੍ਹਾ ਜਿਹਾ ਉਹਦੇ ਬਾਰੇ ਖੁਲਾਸਾ ਕਰਨਾ ਚਾਹੋ ਥੋੜ੍ਹੀ ਐਕਸਪਲੇਨ ਕਰਦਾ ਉਹ ਕੇਸਿਸ ਕਿਉਂ ਰਜਿਸਟਰ ਹੋਏ ਸੁਮੇਧ ਸੈਣੀ ਦੇ ਉੱਤੇ ਉਹ ਕਰਪਸ਼ਨ ਦੇ ਕੇਸਿਸ ਨੇ ਜਿਹਦੇ ਵਿੱਚ ਇਹਦੀ ਬੇਨਾਮੀ ਪ੍ਰਾਪਰਟੀ ਬਾਹਰ ਆਈ ਇੱਕ ਕੇਸ ਦੀ ਤਫਤੀਸ਼ ਕਰਦੇ ਹੋਏ ਆਇਆ ਕਿ ਇੱਕ ਨਿਮਰਤਦੀਪ ਨਾਂ ਦੇ ਬੰਦੇ ਨੇ ਉਹ ਘਰ ਜਿਹੜਾ ਜਿਹਦੇ ਵਿੱਚ ਸੁਮੇਧ ਸੈਣੀ ਰਹਿ ਰਿਹਾ ਪ੍ਰੋਸੀਡਸ ਆਫ ਕ੍ਰਾਈਮ ਦੇ ਰਾਹੀਂ ਬਣਾਇਆ ਕਰਪਸ਼ਨ ਕਰਕੇ ਉਹ ਘਰ ਬਣਾਇਆ ਹੁਣ ਜਦੋਂ ਉਹ ਨਿਮਰਤ ਦੀ ਤਫਤੀਸ਼ ਹੋ ਰਹੀ ਸੀ ਉਹਦੇ 'ਚ ਆਇਆ ਕਿ ਉਸ ਘਰ 'ਚ ਤਾਂ ਸੁਮੇਧ ਸਿੰਘ ਸੈਣੀ ਰਹਿ ਰਿਹਾ ਇਹਨੇ ਉਹ ਘਰ ਉਦੋਂ ਖਰੀਦਿਆ ਨਹੀਂ ਸੀ ਇਹਨੇ ਸ਼ੋਅ ਕੀਤਾ ਸੀ ਜੀ ਮੈਂ ਤਾਂ ਕਿਰਾਏ ਤੇ ਰਹਿ ਰਿਹਾ ਉਹ ਤਫਤੀਸ਼ ਦੇ ਵਿੱਚ ਇਹਦਾ ਨਾਂ ਆਇਆ ਉਹਦੇ ਤੋਂ ਸੁਮੇਧ ਸੈਣੀ ਤੇ ਅੱਡ ਪਰਚਾ ਵੀ ਕਰਪਸ਼ਨ ਦਾ ਦਰਜ ਹੋਇਆ ਉਹ FIRs ਨੇ FIR ਨੰਬਰ 11 ਐਂਡ FIR ਨੰਬਰ 13 ਉਹਨੇ ਦੋਵੇਂ ਕੇਸਿਸ ਕਿਉਂਕਿ ਕਰਪਸ਼ਨ ਦੇ ਕੇਸਿਸ ਸੀ ਇਹ ਐਨਫੋਰਸਮੈਂਟ ਡਾਇਰੈਕਟੋਰੇਟ ਕੋਲ ਵੀ ਭੇਜੇ ਗਏ ਔਰ ਇਨਕਮ ਟੈਕਸ ਨੇ ਵੀ ਆ ਕੇਸਿਸ ਖੋਲੇ ਇਸ ਕੇਸ ਦੇ ਵਿੱਚ ਆਰਡਰ ਵੀ ਹੋਇਆ ਕਿ ਸੁਮੇਧ ਸੈਣੀ ਘਰ ਦਾ ਰੈਂਟ ਕੋਰਟ ਦੇ ਵਿੱਚ ਜਮ੍ਹਾਂ ਹੁਣ ਇਹ ਦੋਵੇਂ ਕੇਸਿਸ ਦੇ ਵਿੱਚ ਆਨਰੇਬਲ ਹਾਈ ਕੋਰਟ ਦੇ ਵਿੱਚ ਹੁਣ SIT ਬਣਾਈ ਗਈ ਹੈ ਹੁਣ ਅੱਗੇ ਕੀ ਆਊਟਕਮ ਇਹਨਾਂ ਕੇਸਿਸ ਦੀ ਹੁੰਦੀ ਹੈ ਉਹ ਤਾਂ SIT ਦੀ ਇਨਵੈਸਟੀਗੇਸ਼ਨ ਤੇ ਡਿਪੈਂਡ ਕਰੂਗਾ ਪਰ ਇਹ ਬੇਸਿਕਲੀ ਸੁਮੇਧ ਸੈਣੀ ਦੀ ਕਰਪਸ਼ਨ ਦੀ ਇੱਕ ਜਿਹੜੀ ਟਿਪ ਆਫ ਦੀ ਆਈਸਬਰਗ ਅਸੀਂ ਕਹਿੰਦੇ ਹਾਂ ਇਹ ਉਹ ਚੀਜ਼ ਹੈ ਕਿ ਐਟਲੀਸਟ ਇਹਦੇ ਖਿਲਾਫ਼ ਚੀਜ਼ ਸ਼ੁਰੂਆਤ ਹੋਈ ਸੀ ਦੀ ਕਰਪਸ਼ਨ ਐਕਸਪੋਜ਼ ਹੁੰਦੀ ਔਰ ਜਿਹੜੇ ਨਿਮਰਤਦੀਪ ਦੇ ਘਰ ਦੀ ਰੈਫਰੈਂਸ ਹੈ ਉਹ FIR ਦੇ ਵਿੱਚ ਜਾਂ ਇਨਵੈਸਟੀਗੇਸ਼ਨ 'ਚ ਕਿਤੇ ਨਹੀਂ ਆਉਂਦੀ ਉਹ ਮੈਂ ਤੁਹਾਨੂੰ ਦੱਸ ਰਿਹਾ ਬਿਕੋਜ਼ ਮੈਂ ਸੈਣੀ ਦੇ ਕੇਸਿਸ ਨੂੰ ਫੋਲੋ ਕੀਤਾ ਹੈ ਜਾਂ ਉਹਨਾਂ ਨੂੰ ਰਿਕਾਰਡ ਉਹਨਾਂ ਨੂੰ ਲੜਿਆ ਹੈ ਕੇਸਿਸ ਨੂੰ ਇਹਦੇ ਖਿਲਾਫ਼ ਮੈਂ ਕੋਰਟ ਦੇ ਵਿੱਚ ਵੀ ਆ ਡਾਕੂਮੈਂਟਸ ਲਾਏ ਹੋਏ ਹੈ ਨਿਮਰਤਦੀਪ ਉਹੀ XEN ਹੈ ਜਿਹਨੇ ਸੁਮੇਧ ਸੈਣੀ ਦੇ ਖਿਲਾਫ਼ ਜਾਣ ਵਾਲੇ ਜੱਜਿਸ ਦਾ ਸਟਿੰਗ ਆਪਰੇਸ਼ਨ ਕੀਤਾ ਸੀ ਉਹਨਾਂ ਸੋਰੀ ਜੱਜਿਸ ਦਾ ਸਟਿੰਗ ਆਪਰੇਸ਼ਨ ਨਹੀਂ ਕੀਤਾ ਸੀ ਉਹਨਾਂ ਦੇ ਅਨਨੋਨ ਬੰਦਿਆਂ ਦਾ ਸਟਿੰਗ ਆਪਰੇਸ਼ਨ ਕਰਕੇ ਉਹਨਾਂ ਜੱਜਿਸ ਦੇ ਇਲਜ਼ਾਮ ਲਾਏ ਸੀ ਔਰ ਇਸ ਉੱਤੇ ਜਸਟਿਸ ਤੀਰਥ ਸਿੰਘ ਠਾਕੁਰ ਜਿਹੜੇ ਬਾਅਦ ਚੀਫ ਜਸਟਿਸ ਆਫ ਇੰਡੀਆ ਵੀ ਬਣੇ ਸੀ ਉਹਨਾਂ ਨੇ ਇੱਕ ਰਿਪੋਰਟ ਬਣਾ ਕੇ ਭੇਜੀ ਸੀ ਜਿਹਦੇ ਵਿੱਚ ਸੁਮੇਧ ਸੈਣੀ ਨੂੰ ਇੰਡਾਈਟ ਕੀਤਾ ਸੀ ਕਿ ਇਹਨੇ ਜੱਜਿਸ ਦੇ ਉੱਤੇ ਝੂਠੇ ਐਲੀਗੇਸ਼ਨ ਲਗਾਏ
ਕਿਉਂਕਿ ਇਹਦਾ ਭੁੱਲਰ ਤੇ ਮੁਲਤਾਨੀ ਕੇਸ ਉਦੋਂ ਜੱਜ ਸਾਹਿਬ ਨੇ ਸੀਬੀਆਈ ਨੂੰ ਟ੍ਰਾਂਸਫਰ ਕੀਤਾ। ਸੋ ਇਹ ਉਹੀ ਨਿਮਰਤ ਸੀ। ਉਸੇ ਨਿਮਰਤ ਦੇ ਕੇਸ ਦੇ ਵਿੱਚ ਸੁਮੇਧ ਸੈਣੀ ਹੁਣ ਨਿਮਰਤ ਕਿਸੇ ਪ੍ਰਾਈਵੇਟ ਬੰਦੇ ਨਾਲ ਗੱਲ ਕਰਦਾ ਹੈ ਕਿ ਹਾਈ ਕੋਰਟ ਕਰਪਸ਼ਨ ਹੋ ਰਹੀ ਹੈ, ਉਹ ਜੱਜ ਸਾਹਿਬ ਦਾ ਨਾਂ ਲੈਂਦਾ ਹੈ, ਉਹ ਪ੍ਰੈਸ ਦੇ ਵਿੱਚ ਲੀਕ ਹੁੰਦੀ ਹੈ ਚੀਜ਼, ਔਰ ਸੁਮੇਧ ਸੈਣੀ ਨੂੰ ਉਹ ਕੰਪਲੇਂਟ ਦਿੰਦਾ ਹੈ। ਸੁਮੇਧ ਸੈਣੀ ਉਸ ਕੰਪਲੇਂਟ ਤੇ ਇਨਕੁਆਇਰੀ ਸ਼ੁਰੂ ਕਰਦਾ ਹੈ, ਇਹੋ ਜਿਹੇ ਐਲੀਗੇਸ਼ਨ ਲਗਾ ਕੇ ਉਹ ਜੱਜ ਸਾਹਿਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਜੱਜ ਸਾਹਿਬ ਨੇ ਉਹਦੇ ਤੇ ਇਨਕੁਆਇਰੀ ਕੀਤੀ ਤੇ ਇਟ ਵਾਸ ਫਾਊਂਡ ਕਿ ਇਟ ਵਾਸ ਸੁਮੇਧ ਸੈਣੀ ਹੂ ਵਾਸ ਰੋਂਗ, ਕਿਉਂਕਿ ਉਹ ਭੁੱਲਰ ਤੇ ਮੁਲਤਾਨੀ ਕੇਸਿਸ ਉਸੇ ਜੱਜ ਸਾਹਿਬ ਵੱਲੋਂ, ਉਹਨਾਂ ਜੱਜ ਸਾਹਿਬ ਵੱਲੋਂ ਸੀਬੀਆਈ ਨੂੰ ਦਿੱਤੇ ਗਏ ਸੀ। ਆ ਸੱਚਾਈ ਸੀ। ਤੇ ਪ੍ਰਦੀਪ ਜੀ, ਤੁਹਾਡੀ ਆਵਾਜ਼ ਹੈ ਇਸ ਵੇਲੇ ਸਾਰੀ ਦੁਨੀਆ ਦੇ ਜਿੰਨੇ ਵੀ ਸਾਡੇ ਪੰਜਾਬੀ ਪ੍ਰਵਾਸੀ ਪੰਜਾਬੀ ਨੇ, ਜਿਹੜੇ ਕਿ ਹਰ ਵਾਰ ਸੁਪਨਾ ਲੈਂਦੇ ਨੇ ਅਸੀਂ ਪੰਜਾਬ ਜਾਈਏ, ਪੰਜਾਬ ਦੇ ਵਿੱਚ ਉਹਨਾਂ ਜਿਹੜੀ ਨਿੱਜੀ ਜਾਇਦਾਦ ਹੈਗੀ ਆ ਉਹਦੇ ਕਾਫੀ ਕੇਸ ਚੱਲਦੇ ਨੇ, ਉਹ ਵਿਚਾਰਿਆਂ ਨੂੰ ਜਦੋਂ ਇਹੋ ਜਿਹੀ ਆਪਾਂ ਸਥਿਤੀ ਦੇਖਦੇ ਹੈਗੇ ਆ, ਔਰ ਕੇਸ ਜਿਹੜੇ ਆ ਕਿ 20-20 ਸਾਲ ਤੱਕ ਮੁੱਕਦੇ ਨਹੀਂ। ਹੁਣ ਤੁਸੀਂ ਗੱਲ ਕੀਤੀ ਹੈ ਕਿ 2007 ਤੋਂ ਲੈ ਕੇ ਜੋ ਸੁਮੇਧ ਸੈਣੀ ਉੱਤੇ ਕੇਸ ਚੱਲ ਰਹੇ ਨੇ, ਹਾਲੇ ਤੱਕ 15 ਸਾਲ ਦੇ ਵਿੱਚ ਵੀ ਕੋਈ ਫੈਸਲਾ ਨਹੀਂ ਹੋਇਆ, ਕੋਈ ਸੁਣਵਾਈ ਨਹੀਂ ਹੋਈ ਜਾਂ ਕੋਈ ਇਨਸਾਫ ਨਹੀਂ ਮਿਲਿਆ। ਤੁਸੀਂ ਸਾਡੇ ਪ੍ਰਵਾਸੀ ਪੰਜਾਬੀਆਂ ਨੂੰ, 94 ਦਾ ਕੇਸ ਹੈ, ਉਹ 94 ਦਾ ਕੇਸ ਹੈ, 2007 ਦੇ ਵਿੱਚ ਤਾਂ ਟ੍ਰਾਇਲ ਸ਼ੁਰੂ ਹੋਇਆ ਹੈ, 94 ਦੇ ਵਿੱਚ ਉਹ ਕੇਸ ਇਨਸੀਡੈਂਟ ਹੋਇਆ ਹੈ, ਕੇਸ ਸੀਬੀਆਈ ਨੂੰ ਗਿਆ ਹੈ, 2000 ਦੇ ਵਿੱਚ ਚਲਾਨ ਫਾਈਲ ਹੋਇਆ ਹੈ, ਉਸ ਤੋਂ ਬਾਅਦ 2004 ਦੇ ਵਿੱਚ ਸੁਪਰੀਮ ਕੋਰਟ ਨੇ ਉਹ ਟ੍ਰਾਇਲ ਦਿੱਲੀ ਟ੍ਰਾਂਸਫਰ ਕੀਤਾ ਹੈ। ਉਸ ਤੋਂ ਬਾਅਦ ਜੋ 2.5 ਸਾਲ ਤੋਂ ਬਾਅਦ 2004 ਦੇ ਮਿਡ ਚ ਕਿਤੇ ਜੱਜਮੈਂਟ ਆਈ ਸੀ, ਉਸ ਤੋਂ ਬਾਅਦ 2.5 ਤੋਂ 3 ਸਾਲਾਂ ਬਾਅਦ ਜਨਵਰੀ 2007 ਦੇ ਵਿੱਚ ਇੱਕ ਕੇਸ ਦੇ ਵਿੱਚ ਸੁਮੇਧ ਸੈਣੀ ਤੇ ਚਾਰਜ ਫਰੇਮ ਹੋਇਆ ਹੈ। ਟ੍ਰਾਇਲ 2007 ਦੇ ਵਿੱਚ ਸ਼ੁਰੂ ਹੋਈ ਹੈ, ਕੇਸ 94 ਦਾ ਹੈ। ਧੰਨਵਾਦ। 2 ਸਾਲਾਂ ਬਾਅਦ ਇਸ ਕੇਸ ਦੇ ਵਿੱਚ 30 ਸਾਲ ਪੂਰੇ ਹੋ ਗਏ। ਤੁਸੀਂ ਬੜੀ ਜਾਣਕਾਰੀ ਦਿੱਤੀ ਆ, ਪਰ ਮੈਂ ਜਿਹੜੀ ਗੱਲ ਤੇ ਇਹੀ ਆਉਣਾ ਚਾਹੁੰਦਾ ਸੀ ਕਿ ਜੇ ਇਹੋ ਜਿਹੜੇ ਆਫਿਸਰ, ਪੁਲਿਸ ਆਫਿਸਰਸ ਨੇ ਜਾਂ ਹੁਣ ਜਿਹੜੀ ਸਰਕਾਰ ਆਈ ਹੈ ਜਿਹੜੀ ਕਿ ਕੰਸੈਂਸਸ ਸ਼ਬਦ ਵਰਤ ਕੇ ਉਸ ਦੋਸ਼ੀ ਦੇ ਨਾਲ, ਅਕਿਊਜ਼ ਦੇ ਨਾਲ ਜਿਹੜਾ ਸਮਝੌਤਾ ਕਰਨਾ ਚਾਹੁੰਦੇ ਆ ਜਾਂ ਸਹਿਮਤੀ ਪ੍ਰਗਟਾਉਣਾ ਚਾਹੁੰਦੀ ਆ, ਤੁਸੀਂ ਸਾਡੇ ਪੰਜਾਬੀ ਪ੍ਰਵਾਸੀ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਆਪਣੇ ਵੱਲੋਂ ਕਿ ਉਹਨਾਂ ਨੂੰ ਪੰਜਾਬ ਦੀ ਸਰਕਾਰ ਤੋਂ ਕਿਹੋ ਜਿਹੀਆਂ ਜਾਂ ਸਿਸਟਮ ਤੋਂ ਕਿਹੋ ਜਿਹੀਆਂ ਆਸਾਂ ਹੋਣੀਆਂ ਚਾਹੀਦੀਆਂ ਅਖੀਰ ਦੇ ਵਿੱਚ? ਪ੍ਰਦੀਪ ਜੀ, ਛੋਟੀ ਜਿਹੀ ਗੱਲ ਹੈ, ਕੋਈ ਵੀ ਸਰਕਾਰ ਹੋਵੇ, ਐਵਰੀ ਗਵਰਨਮੈਂਟ ਇਜ਼ ਦੀ ਮੈਨੀਫੈਸਟੇਸ਼ਨ ਆਫ ਦ ਪੀਪਲ। ਅਸੀਂ ਜਿਹੋ ਜਿਹੇ ਲੋਕ ਹੈਗੇ ਆ ਉਹੋ ਜਿਹੀ ਸਾਡੀ ਸਰਕਾਰ ਹੋ। ਅਨਪ੍ਰੈਸੀਡੈਂਟਿਡ ਮੈਂਡੇਟ ਨਾਲ ਆਪ ਸਰਕਾਰ ਆਈ ਹੈ। ਮੈਂ ਕਿਵੇਂ ਕਹਿ ਦਿਆਂ ਅੱਜ ਕੇ ਪਬਲਿਕ ਦੇ ਸੈਂਟੀਮੈਂਟ ਦੀ ਜਿਹੜੀ ਚੀਜ਼ ਹੈ ਉਹਦੇ ਖਿਲਾਫ ਕੋਈ ਮੈਂ ਸਟੇਟਮੈਂਟ ਦੇ? ਤੁਸੀਂ ਮੈਨੂੰ ਦੱਸੋ ਕਿ ਸਰਕਾਰ ਨੂੰ ਪਤਾ ਨਹੀਂ ਪਬਲਿਕ ਸੈਂਟੀਮੈਂਟ ਕੀ ਹੈ? ਕਿ ਪਬਲਿਕ ਨੂੰ ਨਹੀਂ ਪਤਾ ਉਹਨਾਂ ਨੇ ਕਿਹਨਾਂ ਨੂੰ ਵੋਟ ਪਾਈ ਹੈ? ਸੋ ਗਵਰਨਮੈਂਟ ਸਾਡੀ ਰੀਪ੍ਰੈਜੈਂਟੇਸ਼ਨ ਹੈ, ਸਾਡੀ ਸੋਚ ਦੀ ਰੀਪ੍ਰੈਜੈਂਟੇਸ਼ਨ ਹੈ। ਸਰਕਾਰ ਕਿਤੇ ਬਾਹਰੋਂ ਨਹੀਂ ਆਈ, ਸਾਨੂੰ ਪਤਾ ਹੈ ਅਸੀਂ ਕਿਹਨਾਂ ਨੂੰ ਵੋਟ ਕੀਤਾ, ਐਂਡ ਵੀ ਡਿਜ਼ਰਵ ਵਟ ਵੀ ਆਰ ਗੈਟਿੰਗ। ਮੈਂ ਦੈਟ ਇਜ਼ ਵਨ ਆਫ ਦ ਮੇਜਰ ਰੀਜ਼ਨਸ ਕਿ ਮੈਂ ਕਹਿੰਦਾ ਮੇਰਾ ਰੱਬ ਦੇ ਵਿੱਚ ਵਿਸ਼ਵਾਸ ਹੈ, ਮੈਂ ਇਨਸਾਨਾਂ 'ਤੇ ਵਿਸ਼ਵਾਸ ਨਹੀਂ ਕਰਦਾ। ਔਰ ਮੈਂ ਤੁਹਾਡੇ ਦਰਸ਼ਕਾਂ ਨੂੰ ਵੀ ਹਮੇਸ਼ਾ ਕਹਿੰਦਾ ਕਿ ਜੀ ਅਰਦਾਸਾਂ ਕਰੋ, ਮੇਰਾ ਰੱਬ 'ਚ ਹੀ ਵਿਸ਼ਵਾਸ ਹੈ, ਕਿਉਂਕਿ ਮੈਂ ਸਰਕਾਰਾਂ ਨੂੰ ਦੇਖ ਕੇ ਨਹੀਂ ਚੱਲਦਾ, ਮੈਂ ਆਪਣੀ ਮਿਹਨਤ ਦੇਖਦਾ, ਰੱਬ ਵੱਲ ਦੇਖਦਾ ਕਿ ਰੱਬਾ ਬਸ ਆਪਣੀ ਰਜ਼ਾ 'ਚ ਰੱਖੀ, ਭੁੱਲ ਕੇ ਵੀ ਕਦੇ ਕੋਈ ਭੁੱਲ ਨਾ ਹੋਵੇ, ਔਰ ਜਿੱਥੇ ਵੀ ਕੁਛ ਕਰਾਂ ਤੇਰੀ ਰਜ਼ਾ 'ਚ ਕਰਾਂ, ਕਾਮਯਾਬੀ ਦੇ ਰਾਹ 'ਤੇ ਜੇ ਚੱਲਣਾ ਹੈ ਤਾਂ ਕਾਮਯਾਬੀ ਸਹੀ ਰਾਹ 'ਤੇ ਹੀ ਮਿਲੇ। ਠੀਕ ਹੈ, ਇਸ ਰਾਹ ਨੂੰ ਫੜਦਿਆਂ ਹੋਇਆਂ ਰੱਬ ਦੇ, ਮਤਲਬ ਰੱਬ ਦੇ ਵਿੱਚ ਵਿਸ਼ਵਾਸ ਰੱਖਦਾ, ਇਨਸਾਨਾਂ 'ਤੇ ਨਹੀਂ ਸਰਕਾਰਾਂ 'ਤੇ। ਇਸੇ ਕਰਕੇ ਤੁਹਾਡੇ ਦਰਸ਼ਕਾਂ ਨੂੰ ਵੀ ਮੈਂ ਇਹੀ ਕਹਾਂਗਾ ਕਿ ਸਰਕਾਰ ਤਾਂ ਆਪਾਂ ਚੁਣੀ ਹੈ, ਕਿਸੇ ਹੋਰ ਨੇ ਥੋੜ੍ਹੀ ਚੁਣੀ ਹੈ। ਸਰਕਾਰ ਜੋ ਕਰ ਰਹੀ ਹੈ ਉਹ ਮੇ ਬੀ ਉਹ ਕੁਛ ਗਲਤ ਨਾ ਹੋਵੇ, ਕਿਉਂਕਿ ਆਪਾਂ ਹੀ ਚੁਣਿਆ। ਆਪਾਂ ਕਿਵੇਂ ਅੱਜ ਕਹਿ ਦਈਏ ਕਿ ਜੀ ਇਹ ਸਰਕਾਰ ਗਲਤ ਹੈ? ਪਿਛਲੀ ਵੀ ਆਪਾਂ ਹੀ ਚੁਣੀ ਸੀ। ਇਹਨਾਂ ਸ਼ਬਦਾਂ ਦਾ ਪ੍ਰਦੀਪ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੱਥੇ ਤੋਂ ਆਗਿਆ ਚਾਹੁੰਦੇ ਹਾਂ। ਅਗਲੀ ਵਾਰ ਤੁਹਾਨੂੰ ਫਿਰ ਹੋਰ ਵਿਸ਼ੇ ਉੱਤੇ ਗੱਲ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਪਿਆਰ ਦਰਸ਼ਕੋ, ਇਹ ਸਨ ਸਾਡੇ ਐਡਵੋਕੇਟ ਪ੍ਰਦੀਪ ਵਿਰਕ ਜੀ, ਜਿਨ੍ਹਾਂ ਨੇ ਹੁਣ ਦੀ ਜਿਹੜੀ ਨਵੀਂ ਜਾਣਕਾਰੀ ਦਿੱਤੀ ਹੈ, ਅਤੇ ਉਹੀ ਅਸੀਂ ਗੱਲ ਕਰਦੇ ਹਾਂ ਕਿ ਗੱਲ ਸਭ ਨੇ ਆਪਣੀ ਆਖ ਦਿੱਤੀ, ਅਰਥ ਕੱਢਣੇ ਕੰਮ ਜਵਾਨੀਆਂ ਦਾ, ਜਿਹੜਾ ਸਮੇਂ ਦੀ ਗੱਲ ਨਹੀਂ ਮਾਫ਼ ਕਰਦਾ ਉਹਨੂੰ ਮਾਫ਼ ਨਹੀਂ ਕਰਦੀ ਕਦੇ ਵੀ, ਜਿਹੜੀ ਮੁੱਲ ਨਹੀਂ ਪਾਉਂਦੀ ਕੁਰਬਾਨੀਆਂ ਦਾ। ਸੋ ਲੋਕਾਂ ਨੇ ਜਿਹੜੀ ਫਤਵਾ ਦਿੱਤਾ ਸਰਕਾਰ ਨੂੰ, ਹੁਣ ਸਰਕਾਰ ਨੂੰ ਚਾਹੀਦਾ ਹੈਗਾ ਕਿ ਲੋਕਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਹੈਗਾ। ਸਰਕਾਰ ਦਾ ਫਰਜ਼ ਬਣਦਾ ਕਿ ਉਹ ਆਪਣੇ ਕਾਰਜਕਾਰੀ ਪ੍ਰਸ਼ਾਸਨ ਨੂੰ, ਆਪਣੇ ਨਿਆਂਪਾਲਕਾਂ ਨੂੰ ਸਾਫ਼ ਸੁਥਰਾ ਰੱਖਣ, ਅਤੇ ਲੋਕਾਂ ਨੂੰ ਇਨਸਾਫ਼ ਮਿਲੇ, ਇਹੋ ਜਿਹੇ ਦੋਸ਼ੀਆਂ ਨੂੰ, ਜਿਹੜੇ ਵੀ ਦੋਸ਼ੀ ਨੇ, ਜਿਹੜੇ ਖਿਲਾਫ਼ ਸਮਾਜ ਦੇ ਕੰਮ ਕਰਦੇ ਨੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਸੋ ਪਿਆਰੇ ਦਰਸ਼ਕੋ, ਇਹਨਾਂ ਦੇ ਨਾਲ ਹੀ ਸ਼ਬਦਾਂ ਨਾਲ ਅਸੀਂ ਪ੍ਰਦੀਪ ਜੀ ਵਾਸਤੇ ਵੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਕਾਮਯਾਬੀ ਮਿਲੇ,
ਔਰ ਜਿਹੜੇ ਪੀੜਤ ਲੋਕ ਨੇ ਉਹਨਾਂ ਨੂੰ ਇਨਸਾਫ ਮਿਲੇ। ਇਹਨਾਂ ਸ਼ਬਦਾਂ ਨਾਲ ਸਾਰੀਆਂ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਉਂਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।